अस्सलाम जी। वालेकुम अस्सलाम। उच्ची बोलना जरा। वालेकुम अस्सलाम जी। की नाम की तुहाडा? मोहम्मद अशफाक जी। मोहम्मद अशफाक साहब केड़ी जगह तो तशरीफ ले आए हैं? चनियोट शहर तो। चनियोट शहर तो, क्या बात है। चनियोट का जी बड़ा मशहूर शहर है कई वजह तो। ये तुसी ये दसो, ये कदों कदे तुसी गाने? मैंने शौक तो बचपन तो ही सीखा जी ये। हाँ जी। लेकिन गाने तो मैं लगा तकरीबन 8-10 साल हो गए। 8-10 साल हो गए। तुसी की गाने हैं, मतलब तुहाडा साज केड़ा है जां आगू है लीडर है? मैं आगू ही तकरीबन गाया, इन्हां दा जूनियर बन के गाया जी। जूनियर बन के आगू बन के गाया? हाँ जी। सीनियर नहीं बन के गाया, जूनियर बन के गाया। ठीक हो गया। ये शौक जेड़ा है तुहानू किदां पैदा हो गया? बस मैनू सुनदा सीगा, मैनू इस राग नू समझ लगी। फिल्म मैं बहुत घट देखी जी। अच्छा। वैसे मैं स्टील फिक्सर सी, 18-19 साल मैं कंपनियां दे विच वेल्डिंग कीती। अच्छा जी। ते लेकिन मैनू ये शौक सीगा सुनन दा, केसतां उस्ताद शरीफ दीआं। अच्छा जी। ते मैं ओह केसतां सुनदिआं शौक हो गया। हाँ जी। फिर जिथे किते मेला मुला होना, मैं उत्थे के मिन्त मुन्त करके इन्हां लागियां दी इक अद्धा रंग ला लैणा। अच्छा। उत्थों मैनू शौक हो गया। ठीक। ये तुसी सिखिया के दे तो उस्ताद के? मेरा उस्ताद सी जी मलक मजीद। मलक मजीद, वो केड़ी जगह दे? फैसलाबाद दे सी जी। अच्छा जी। ये उस्ताद फड़न लई कुछ लेना देना पैंदा जां आपे उस्ताद मन जांदे उदे ही? मैनू शौक सीगा उदों, मैं काम भी फैसलाबाद ही करदा सीगा। अच्छा जी। ते लेकिन जिस वक्त मैं उन्हां दा शागिर्द पिया, मैं उन्हां वास्ते एक सूट लै के गया सी, मठियाई लै के गया सी। अच्छा जी। लेकिन उन्होंने मैनू एक वसीयत की थी कि तू अपने काम दे नाल काम रख बेटा, ते आ जिहड़ा सूट तू लै के आया ये खुद सी के तू अपने गल दे विच पाउणा, लेकिन इस लाग नू उत्ते तू अपने सवार नहीं करना। क्या बात है। ते ज्यादा तरजीह अपने काम नू देनी है, लेकिन ये शौक बरकरार रखे। ठीक है। कोई एदा फायदा भी होया कि एवें बंदा इधर उधर उधर इधर? फायदा तो जी यदा यही सानू होया भी असी आ बजुर्गां दीन ते जिस वक्त जाने हाजिरी दिने जी, ते वो सानू बजुर्ग दीन दे उतो काफ़ी चीज़ा हासिल हो जांदियां दीन दुनिया दीआं जी। बाकी अच्छा, ये जिहड़े रागी है पागी बन दे हैट टोपी क्यों नहीं लैंदे? ये एक विरसा चीज़ आ, क्योंकि सुरमिया लोगों ने पीर पैगंबर औलिया इकराम ने पगां ही बन्नियां, पग नू ਸਾਡੇ ਨਬੀ ਨੇ ਵੀ ਤਰਜੀਹ ਦਿੱਤੀ ਆ। ਵਾਹ ਜੀ ਵਾਹ। ਇੱਕ ਵਿਰਾਸਤ ਵੀ ਲਈ ਫਿਰਦੇ ਆ ਰਾਗੀ ਵੀ ਲਈ ਫਿਰਦੇ ਆ। ਹਾਂਜੀ। ਸਿਰਫ ਰਾਗ ਹੀ ਨਹੀਂ ਗਾਉਂਦੇ? ਮੈਂ ਰਾਗ ਹੀ ਸੁਣਨ ਵਾਸਤੇ ਫੈਸਲਾਬਾਦ ਜਾਂਦਾ ਸੀ ਜੀ, ਤੇ ਉੱਥੇ ਪੈਂਟਾਂ ਪਾ ਕੇ ਮੁੰਡੇ ਆਉਂਦੇ ਸੀ, ਮੈਂ ਵੀ ਹਰ ਸਾਲ ਗੱਲਾਂ ਮੰਡੀ ਦੇ ਵਿੱਚ ਜਾਂਦਾ ਸੀ। ਅੱਛਾ ਜੀ। ਮੈਂ ਉਹਨਾਂ ਮੁੰਡਿਆਂ ਨੂੰ ਪੁੱਛਿਆ ਕਿ ਮੈਂ ਚਾ ਚਨਿਓਰ ਸ਼ਹਿਰ ਦੇ ਵਿੱਚ ਆਉਂਦਾ, ਤੁਸੀਂ ਫੈਸਲਾਬਾਦ ਦੇ ਆ, ਮੈਂ ਤੁਹਾਨੂੰ ਹਰ ਸਾਲ ਇੱਥੇ ਦੇਖਦਾ, ਕਿਆ ਤੁਹਾਨੂੰ ਇਸ ਰਾਗ ਦੀ ਸਮਝ ਵੀ ਲੱਗਦੀ ਆ? ਉਹ ਮੈਨੂੰ ਕਹਿਣ ਲੱਗੇ ਯਾਰ ਸਾਨੂੰ ਸਮਝ ਜਿਸ ਵਕਤ ਇਹ ਗੱਲ ਕਰਦੇ ਆ ਨਾ ਉਸ ਵਕਤ ਸਮਝ ਲੱਗਦੀ ਆ, ਲੇਕਿਨ ਜਦੋਂ ਇਹ ਗਾਉਣ ਲੱਗਦੇ ਆ ਉਦੋਂ ਸਾਨੂੰ ਕਿਸੇ ਫਿਕਰੇ ਦੀ ਸਮਝ ਲੱਗਦੀ। ਮੈਂ ਕਿਹਾ ਫਿਰ ਤੁਸੀਂ ਲੈਣ ਕੀ ਆਉਂਦੇ ਆ? ਉਹ ਕਹਿੰਦੇ ਜਦੋਂ ਇਹ ਇਸ ਲਿਬਾਸ ਦੇ ਅੰਦਰ ਖੜ੍ਹੇ ਹੁੰਦੇ ਆ ਨਾ ਉਸ ਵਕਤ ਸਾਨੂੰ ਇਹ ਖੂਬਸੂਰਤ ਬਹੁਤ ਲੱਗਦਾ। ਕਿਆ ਬਾਤ ਹੈ। ਜਦੋਂ ਇਹ ਸਕਾਫਤ ਦੇ ਵਿੱਚ ਖਲੋਂਦੇ ਕੇ ਹਾਂਜੀ ਖੜੇ, ਉਸਤਾਦ ਸਦੀਕ ਨੇ ਜਿਸ ਵਕਤ ਉੱਥੇ ਦੁੱਲਾ ਨਵਾਬ ਗਾਇਆ ਨਾ, ਤੇ ਦੋਵੇਂ ਬਾਹਾਂ ਤਾਂ ਨੂੰ ਖੜੀਆਂ ਕਰਕੇ ਕਿਹਾ ਦੁੱਲਾ ਨਵਾਬ। ਉਹ ਕਹਿੰਦੇ ਉਸ ਦੁੱਲੇ ਦਾ ਨਹੀਂ ਸੀ ਸਾਨੂੰ ਪਤਾ, ਪਰ ਆਹ ਬੰਦਾ ਵੀ ਦੁੱਲੇ ਨਾਲੋਂ ਘੱਟ, ਇਹ ਵੀ ਨਵਾਬ ਹੀ ਸੀਗਾ। ਓਏ ਜੀ ਕਿਆ ਬਾਤ ਹੈ। ਅੱਛਾ, ਤੁਸੀਂ ਕੋਈ ਸੁਣਨ ਵਾਲਿਆਂ ਨੂੰ ਕੋਈ ਗੱਲ ਕਹਿਣੀ ਚਾਹੁੰਦੇ ਹੋ? ਅਸੀਂ ਤੇ ਕੁਛ ਨਹੀਂ ਕਹਿਣਾ ਚਾਹੁੰਦੇ, ਇਹੀ ਕਹਿਣਾ ਚਾਹੁੰਦੇ ਕਿ ਬੜੀ ਬੜੀ ਮਿਹਰਬਾਨੀ ਕਿ ਆਪਣਾ ਕੀਮਤੀ ਵਕਤ ਛੱਡ ਕੇ ਸਾਨੂੰ ਇਹ ਸੁਣਨ ਵਾਸਤੇ ਆਏ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਅੱਛਾ, ਤੁਹਾਡਾ ਕੋ ਹਰ ਰਾਗੀ ਦਾ ਕੋਈ ਨਾ ਕੋਈ ਰੰਗ ਜਿਹੜਾ ਹੁੰਦਾ ਪਸੰਦੀਦਾ, ਜਾਂ ਉਹ ਗਾਉਂਦਾ ਤੁਹਾਡਾ ਕਿਹੜਾ? ਮੈਂ ਤਾਂ ਤਕਰੀਬਨ ਕੋ ਆ ਸ਼ੋਗਲ ਦਾ ਹੀ ਰੰਗ ਹਰ ਆਈਟਮ 'ਤੇ ਪੇਸ਼ ਕਰਦਾ ਹੁੰਦਾ ਜਾ ਕੇ। ਹਾਂਜੀ। ਅਤੇ ਕਦੀ 32 ਟਕੇ ਗਿਣ ਛੱਡੇ, ਕਦੀ ਹੋਰ ਕਾਫੀ ਚੀਜ਼ਾਂ ਹੁੰਦੀਆਂ। ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਪੈਂਦਿਆਂ ਬਹਿ ਜਾਂਦਾ। ਹਾਂਜੀ। ਥੋੜ੍ਹਾ ਜਿਹਾ ਕਹਿ ਕੇ ਦੱਸਣਾ ਉਹ, ਥੋੜ੍ਹਾ ਜਿਹਾ ਕਿਸੇ ਅਰਫ ਲੋਕ ਨੇ ਕਿਹਾ ਕਿ ਰੰਬੇ ਨੂੰ ਤੇ ਬੱਚੇ ਨੂੰ ਹਾਂਜੀ ਜਿੰਨਾ ਵੀ ਚੰਡ ਕੇ ਰੱਖੀਏ ਉਤਨਾ ਹੀ ਥੋੜਾ ਹੁੰਦਾ ਜੀ। ਰੰਬਿਆਂ ਦਾ ਦੌਰ ਮੁੱਕ ਗਿਆ, ਬੱਚੇ ਆਖੇ ਲੱਗਣੋਂ ਹਟ ਗਏ। ਹਾਂਜੀ। ਜੇ ਕਿਸੇ ਬੱਚੇ ਨੂੰ ਸ਼ਾਮ ਨੂੰ ਆਏ ਨੂੰ ਮਾਂ ਪੁੱਛਦੀ ਬੇਟਾ ਕਿੱਥੋਂ ਆਇਆ, ਕਹਿੰਦਾ ਇੱਥੇ ਹੀ ਸੀ ਜੀ। ਇਹ ਇੱਥੇ ਦਾ ਨਾ ਸਾਨੂੰ ਸਮਝ ਲੱਗੀ ਨਾ ਸਾਡੇ ਵੱਡਿਆਂ ਨੂੰ ਸਮਝ ਲੱਗੀ। ਇੱਥੇ ਕਿਸੇ ਆਰਫ ਲੋਕ ਨੇ ਕਿਹਾ ਕਿ ਜੇ ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਿਆਂ ਬਹਿ ਜਾਂਦਾ। ਜੇ ਕੱਚੇ ਕੋਠੇ ਨੂੰ ਲਿਪੀਏ ਨਾ, ਉਹ ਢਹਿੰਦਿਆਂ ਢਹਿ ਜਾਂਦਾ। ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਿਆਂ ਪੈਂਦਿਆਂ ਪੈ ਜਾਂਦਾ।
ਚੁਗਲਖੋਰ ਨੂੰ ਜੇ ਚੁਗਲੀ ਤੋਂ ਰੋਕੀਏ ਨਾ ਉਹ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ, ਪੂਰੀ ਅੱਗ ਜੇ ਪੱਠੇ ਨੂੰ ਨਾ ਦੇਈਏ ਪੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ, ਪਹਿਲੀ ਉਮਰ ਨਾਲ ਜਿਹਦਾ ਵਿਆਹ ਹੋਵੇ ਉਹ ਫਿਰ ਰਹਿੰਦਿਆਂ ਰਹਿੰਦਿਆਂ ਰਹਿ ਜਾਂਦਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਅੱਛਾ ਤੁਹਾਡਾ ਪਸੰਦੀਦਾ ਰਾਗੀ ਕਿਹੜਾ ਸੀ? ਸਾਡੇ ਇਸ ਮੌਜੂਦਾ ਦੌਰ ਦੇ ਵਿੱਚ ਤੇ ਉਸਤਾਦ ਸ਼ਰੀਫ ਜਾ ਰਿਹਾ। ਅੱਛਾ ਜੀ। ਤੇ ਬਾਕੀ ਜਿਸ ਬੇੜੀ ਦੇ ਵਿੱਚ ਬੰਦਾ ਬੈਠਾ ਹੋਵੇ ਉਸ ਬੇੜੀ ਦੀ ਖੈਰ ਮੰਗਣੀ ਚਾਹੀਦੀ ਆ। ਮੈਂ ਉਸਤਾਦ ਅਸ਼ਫਾਕ ਨਾਲ ਹੁੰਦਾ। ਹਾਂਜੀ। ਤੇ ਮੈਂ ਉਹਨਾਂ ਨੇ ਮੈਨੂੰ ਕਾਫੀ ਜਗ੍ਹਾ ਤੇ ਇਹ ਸੈਰ ਕਰਾਈ। ਠੀਕ ਹੈ ਜੀ। ਉਸਤਾਦ ਅਸ਼ਫਾਕ ਉਹ ਗੁੱਜਰ ਗੁੱਜਰ ਚਿਸ਼ਤੀਆਂ ਵਾਲਾ, ਠੀਕ ਆ। ਆਉਣਾ ਸੀ ਜੀ ਅੱਜ ਉਹਨਾਂ ਨੇ ਵੀ, ਤੋ ਫਿਰ ਆਪਣਾ ਕੰਮ ਪੈ ਗਿਆ ਉਹਨਾਂ ਨੂੰ। ਹਾਂਜੀ ਜੀ। ਮੈਂ ਜ਼ਿਆਦਾ ਉਹਨਾਂ ਦੇ ਨਾਲ ਹੀ ਹੁੰਦਾ, ਬਾਕੀ ਰਿਹਾ ਤਾਂ ਮੈਂ ਹੋਰ ਲੱਗਿਆ ਨਾਲ। ਕੋਈ ਐਸੀ ਜਗ੍ਹਾ ਜਿੱਥੇ ਰਾਗ ਗਾਣ ਗਏ ਹੋਵੋ ਤਾਂ ਬੜਾ ਮਜ਼ਾ ਆਇਆ ਹੋਵੇ, ਜਾਂ ਕੋਈ ਵਾਕਿਆ ਆਇਆ ਹੋਇਆ ਹੋਵੇ? ਨਹੀਂ, ਵਾਕਿਆ ਤਾਂ ਤਕਰੀਬਨ ਕੋਈ ਨਹੀਂ ਸਾਨੂੰ ਐਸਾ ਕੋਈ ਪੇਸ਼ ਆਇਆ ਜੀ। ਤੇ ਬਾਕੀ ਮਜ਼ਾ ਤੇ ਇਹ ਆ, ਜਿਸ ਵਕਤ ਇਨਸਾਨ ਦੇ ਅੰਦਰੋਂ ਹੋਬ ਉੱਠਦੀ ਆ ਨਾ, ਹਾਂਜੀ, ਤੇ ਫਿਰ ਮਜ਼ਾ ਹੀ ਮਜ਼ਾ। ਕਿਆ ਬਾਤ ਆ, ਫਿਰ ਸਵਾਦ ਤਾਂ ਹੀ ਆਉਂਦਾ, ਸਵਾਦ ਤਾਂ ਹੀ ਆ ਜੀ। ਅੱਗੇ ਸੁਣਨ ਵਾਲੇ ਬੈਠੇ ਹੋਣ, ਠੀਕ ਹੋ ਗਏ। ਹਾਂਜੀ, ਬਾਜ਼ੌਕ ਬੰਦੇ ਬੈਠੇ, ਬਾਜ਼ੌਕ ਬੰਦੇ ਬੈਠੇ। ਅਸ਼ਫਾਕ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਲਾਮਤ ਰਹੋ, ਸ਼ਾਦ ਰਹੋ ਤੇ ਆਬਾਦ ਰਹੋ, ਹੱਸਦੇ ਰਹੋ ਤੇ ਵਸਦੇ ਰਹੋ। ਪਾਕਿਸਤਾਨ ਜ਼ਿੰਦਾਬਾਦ।